केंद्र सरकार वालों बनाए नवे खेती कानून के खिलाफ किसानों वालों रूपनगर के 1 अक्तूबर तो शुरू किया रेल रोको अंदोलन लगातार चौथे दिन भी जारी रहा। किसानों के इस धरने के विशेष तौर पर गायक जस बाजवा समेत होर कई गायक किसानों का हौसला वधाने लई शामिल होए और किसानों का हौसला वधाते हुए कहा कि पंजाब के गायक किसानों के इस संघर्ष में मरदे दम तक साथ देंगे और यह किसानी हकों की लड़ाई हर हालत में जीत के रहेंगे। देखो रूपनगर तो सज्जन सिंह सैनी की रिपोर्ट। असी देखना की है जी, बस जब तक केंद्र की सरकार असी तो प्रॉपर बिना बिलों का बाइकाट करते हैं, कोई इन्हों सोध नहीं चाहते, कोई असी नहीं, क्योंकि पंजाब में इन्हों बिलों की लोड़ ही नहीं करके खाने वाले लोग सी, मेहनत मजदूरी भी कह सकते हैं, हुण तक किसान है जिहड़ा अपने खेतों का राजा है, किसी के कोले कोले मंगण नहीं जाता। अन्नदाते का नारा उदों दिता गया सी जदों पंजाब ते हरियाणा सूबा जदों ये ड्यूटी लाई सी हिंदुस्तान ने भी तुसी सारे हिंदुस्तान का ढिड भरना अन्नदाता शब्द है जिहड़ा उदों सानू गवर्नमेंट ने दिता सी, हुण उहनां दा आपदा मतलब निकल गया। हुण ये थोड़ी है भी सानू टिशू पेपर जिवें पूंझ के परे सट देणगे, बाहरों लिया के 1400 रुपये के हिसाब नाल कणकां लिया के, सानू कोई करन नहीं दिता ना, खेतीबाड़ी च कोई नवा करन दिता नहीं। सो असी करिए कि असी आपदा करके खा रहे हैं, कोई केंद्र सरकार तो मंग तो कुछ नहीं रहे, तो हुण सीधे तौर पर जिहड़ियां साडे कोल पंजाब दे लोकां कोल की है, जिमीदारां कोल की है हौसला, जिमीदारां नूं किहदे नाल जमीन नाल, साडे तां सीधे तौर पर मैं तुहानूं साडे तां रिश्ते भी जमीनां नूं देख के हुंदे ने, असीं तां छड़े मर जाएंगे सारे, ये पुछांगे भी जमीन किहदे कोल है, तां जी साडे कोल है पर अडानियां कोल है, पंजाब च तां जी ब्याह नहीं होणे हिसाब नाल। सो तां करके पंजाब नाल तुसीं पंजाब नूं जिथे पंजाब खड़ा है तुसीं जे इहनूं अगे नहीं लिजा सकदे, तुसीं इहनूं पिछे लैके जाण दी भी कोशिश ना करो, सानूं साडे हाल ते छड्ड दो। साडे बहुत भरा ने बाहरलियां मुल्कां च चले गए, पंजाबियां दा इह इतिहास रहा कि कदे किसे ने हत्थ नहीं अड्डिया किसे मूहरे, थोनूं दिल्ली ते साडी भाजी ही होगी, असीं दित्ता बहुत कुछ होगा पर दिल्ली तो कदे कुछ लिया नहीं हत्थ अड्ड के, इह इतिहास गवाह है। हुण मैं बड़ा ब्रीफली नहीं जाना चाहुंदा, सो टोटल तौर ते इहनां बिलां दा बाइकाट करदे आं जी, बाइकाट करदे आं, इहनां च सोध नहीं चाहुंदे कोई, ते साडे सारे भरा डटे होए ने जदों तक केंद्र दी सरकार ਸਾਡੀਆਂ ਮੰਗਾਂ ਨਹੀਂ ਮੰਨਦੀ। ਸਿਆਸੀ ਪਾਰਟੀਆਂ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਹਾਂ ਕਿਸਾਨ ਹਿਤੈਸ਼ੀ ਹਾਂ, ਅਸੀਂ ਕਿਸਾਨਾਂ ਦੇ ਨਾਲ ਖੜੀਆਂ, ਪਰ ਜੋ ਅੱਜ ਤੱਕ ਕੋਈ ਵੀ ਸਿਆਸੀ ਪਾਰਟੀ ਆਪਣਾ ਝੰਡਾ ਛੱਡ ਕੇ ਕਿਸਾਨਾਂ ਦੇ ਨਾਲ ਨਹੀਂ ਖੜੀ ਹੋਈ, ਅੱਜ ਰਾਹੁਲ ਗਾਂਧੀ ਵੱਲੋਂ ਟਰੈਕਟਰ ਰੈਲੀ ਕੀਤੀ ਜਾ ਰਹੀ ਵੱਖਰੇ ਤੌਰ 'ਤੇ, ਕਿਵੇਂ ਦੇਖਦੇ ਹੋ? ਦੇਖੋ ਮੈਨੂੰ ਸਿਆਸਤ ਦਾ ਬੜਾ ਕੋਈ ਭੇਦ ਹੈ ਨਹੀਂ, ਇਸ ਦਾ ਵੱਟਾਂ ਅਤੇ ਪਲ ਕੇ ਬੜੇ ਹੋਏ ਹਾਂ, ਆਪਦੇ ਬਜ਼ੁਰਗਾਂ ਦੇ ਸੁਹਾਗਿਆਂ 'ਚ ਬਹਿ ਕੇ ਬਲਦਾਂ ਵਾਲਿਆਂ 'ਚ ਵੱਡੇ ਹੋਏ ਹਾਂ, ਕਿਉਂਕਿ ਛੋਟੇ ਜ਼ਿਮੀਂਦਾਰ ਹਾਂ, ਮੱਧ ਵਰਗ ਪਰਿਵਾਰ 'ਚੋਂ ਆਏ ਹਾਂ, ਸ਼ੁਰੂ ਤੋਂ ਗਾਉਣ ਦਾ ਸ਼ੌਂਕ ਸੀਗਾ, ਸੋ ਜ਼ਿਆਦਾ ਰੁਝਾਨ ਆ ਜਿਹੜਾ ਇਹ ਉੱਧਰ ਨੂੰ ਹੀ ਰਿਹਾ। ਅੱਜ ਆ ਕੇ ਜਦੋਂ ਉਹਨਾਂ ਖੇਤਾਂ ਨਾਲ ਅਸੀਂ ਇਹਨਾਂ ਖੇਤਾਂ ਦੀ ਮੰਗ ਕਿਉਂ ਕਰ ਰਹੇ ਹਾਂ, ਸਾਡਾ ਇੱਕ ਇਤਿਹਾਸ ਜੁੜਿਆ, ਪੰਜਾਬ ਨੂੰ ਤੁਸੀਂ ਖੇਤੀ ਤੋਂ ਬਿਨਾਂ ਸਿਰਜ ਹੀ ਨਹੀਂ ਸਕਦੇ, ਪੰਜਾਬ ਦੀ ਕਲਪਨਾ ਹੀ ਨਹੀਂ ਕਰ ਸਕਦੇ ਖੇਤਾਂ ਤੋਂ ਬਿਨਾਂ। ਸੋ ਸਾਡੀਆਂ ਉਹ ਯਾਦਾਂ ਨੇ ਜਿਹੜੀਆਂ ਉਹ ਖੇਤਾਂ ਨਾਲ ਜੁੜੀਆਂ, ਜਦੋਂ ਸਿੱਧੇ ਤੌਰ 'ਤੇ ਸਾਡੇ ਤੋਂ ਸਾਡੀ ਜ਼ਮੀਨ ਹੀ ਖੋਹ ਲਈ, ਤਾਂ ਕਰਕੇ ਅਸੀਂ ਆਏ ਹਾਂ। ਸਰਕਾਰਾਂ ਕੀ ਕਰਦੀਆਂ ਨੇ ਕੀ ਨਹੀਂ ਕਰਦੀਆਂ ਇਹਦੇ ਬਾਰੇ ਦੇਖੋ ਮੈਨੂੰ ਨਹੀਂ ਪਤਾ, ਕਿਉਂਕਿ ਮੈਂ ਕੋਈ ਪੋਲੀਟੀਕਲੀ ਬਾਹਲਾ ਸਟਰੋਂਗ ਨਹੀਂ ਹੈਗਾ ਨਾ ਮੈਨੂੰ ਨੌਲੇਜ ਹੈ। ਸੋ ਮੈਂ ਇਹ ਬੇਨਤੀ ਕਰਦਾ ਜੇ ਅੱਜ ਤੁਸੀਂ ਸਾਡਾ ਸਾਥ ਦੇਣਾ ਤਾਂ ਆਪਦੇ ਝੰਡੇ ਛੱਡ ਕੇ ਸਾਡੇ ਨਾਲ ਕਿਸਾਨ ਯੂਨੀਅਨ ਦੇ ਜਥੇ ਥੱਲੇ ਆਓ, ਆਪਦੇ ਝੰਡੇ ਛੱਡ ਕੇ ਆਓ। ਪਹਿਲਾਂ ਵੀ ਮੈਂ ਇਹ ਗੱਲ ਕਹੀ ਆ ਵੀ ਇੱਦਾਂ ਪਾਰਟੀਆਂ ਨਾ ਲੈ ਕੇ ਆਓ ਆਪਦੀਆਂ, ਤੁਸੀਂ ਹੱਲ ਕਰਾ ਦਿਓ ਸਾਡਾ, ਇਹ ਬਿੱਲਾਂ ਨੂੰ ਰੱਦ ਕਰਵਾ ਦਿਓ, ਤਾਂ ਪੰਜਾਬ ਦੇ ਲੋਕਾਂ ਨੇ ਸੱਤਾ ਤਾਂ ਤੁਹਾਨੂੰ ਉੱਦਾਂ ਹੀ ਥਾਲੀ 'ਚ ਪਾ ਕੇ ਦੇ ਦੇਣੀ ਆ ਵੀ ਤੁਸੀਂ ਹੱਲ ਕਰਵਾਤਾ, ਕਿਉਂਕਿ ਇਹਨਾਂ ਬਿੱਲਾਂ ਤੋਂ ਉੱਤੇ ਹੁਣ ਕੋਈ ਮੁੱਦਾ ਹੀ ਨਹੀਂ ਅੱਜ ਪੰਜਾਬ 'ਚ। ਸੋ ਸਿਆਸੀ ਜਿੰਨੀਆਂ ਵੀ ਪਾਰਟੀਆਂ ਨੇ ਜੇ ਖੜਨਾ ਤਾਂ ਕਿਸਾਨਾਂ ਦੇ ਨਾਲ ਖੜੋ, ਇੱਦਾਂ ਰੈਲੀਆਂ ਕੱਢ ਕੇ ਪੰਜਾਬ 'ਚ ਹੀ ਦੇਖੋ, ਮੈਨੂੰ ਲੱਗਦਾ ਜੇ ਪੰਜਾਬ 'ਚ ਦਿੱਲੀ ਤੱਕ ਜਦੋਂ ਤੱਕ ਕੋਈ ਚਣਕ ਨਹੀਂ ਲੱਗਦੀ ਨਾ, ਅਸੀਂ ਹੁਣ ਟੋਲ ਪਲਾਜ਼ੇ ਵੀ ਰੋਕੇ ਹੋਏ ਨੇ ਕੇਂਦਰ ਦੇ ਨੇ, ਪੈਟਰੋਲ ਪੰਪ ਵੀ ਨੇ ਰਿਲਾਇੰਸ ਦੇ ਨੇ, ਅਤੇ ਮੈਂ ਵਾਰ ਵਾਰ ਇੱਕ ਤੁਹਾਡੇ ਚੈਨਲ 'ਤੇ ਜ਼ਰੂਰ ਕਹਿੰਦਾ ਵੀ ਜੀਓ ਦਾ ਪ੍ਰੋਪਰ ਤੌਰ 'ਤੇ ਰਿਲਾਇੰਸ ਦਾ ਬਾਈਕਾਟ ਕਰੋ, ਨਾ ਉਹਨਾਂ ਤੋਂ ਤੇਲ ਪਾਓ, ਉਹਨਾਂ ਦੇ ਸਿੰਮਾਂ ਨੂੰ ਵੀ ਬੰਦ ਕਰੋ, ਤਾਂ ਜੋ ਉੱਥੇ ਹਲਚਲ ਹੋਵੇ, ਉੱਥੇ ਹਲਚਲ ਜ਼ਰੂਰੀ ਹੈ, ਕਿਉਂਕਿ ਨੈਸ਼ਨਲ ਮੀਡੀਆ ਸਾਡੀ ਗੱਲ ਨਹੀਂ ਸੁਣ ਰਿਹਾ। ਉੱਥੇ ਤਾਂ ਐਂ ਆ ਵੀ ਪੰਜਾਬ 'ਚ ਕੁਛ ਹੋ ਹੀ ਨਹੀਂ ਰਿਹਾ, ਪੰਜਾਬ 'ਚ ਜੀਵਨ ਆਮ ਤਰੀਕੇ ਨਾਲ ਚੱਲ ਰਿਹਾ, ਜੇ ਸਰਕਾਰਾਂ ਨੇ ਸਾਡੇ ਨਾਲ ਖੜਨਾ ਤਾਂ ਆਪਦੇ ਝੰਡੇ ਛੱਡ ਕੇ ਅੱਜ ਕਿਸਾਨਾਂ ਦਾ ਮੁੱਦਾ ਹੱਲ ਕਰਾਓ, ਬਾਕੀ ਸਿਆਸਤਾਂ ਬਾਅਦ 'ਚੋਂ ਕਰੀ ਜਾਇਓ, 2022 ਬਹੁਤ ਦੂਰ ਹੈ ਹਲੇ। ਤੁਸੀਂ ਏਕਤਾ ਦੀ ਗੱਲ ਕੀਤੀ ਹੈ ਭਾਸ਼ਣ ਦੇ ਵਿੱਚ ਵੀ ਕਿਹਾ, ਏਕੇ ਦੀ ਗੱਲ ਕੀਤੀ ਆ, ਲੱਖਾ ਸਿਧਾਣਾ ਅਤੇ ਦੀਪ ਸਿੱਧੂ ਆਪਣਾ ਵੱਖਰੋ ਵੱਖਰੇ ਜਿਹੜੇ ਧਰਨੇ ਲਗਾਏ ਹੋਏ ਆ, ਕਿਤੇ ਕੱਲ੍ਹ ਨੂੰ ਇੱਕ ਕਲੰਕ ਤਾਂ ਨਹੀਂ ਲੱਗ ਜੂ ਕਲਾਕਾਰਾਂ ਅਤੇ ਸਮਾਜ ਸੇਵੀਆਂ 'ਤੇ ਜੋ ਸਿਆਸੀ ਪਾਰਟੀਆਂ 'ਤੇ ਲੱਗ ਰਿਹਾ ਕਿ ਕਿਸਾਨਾਂ ਦਾ ਜਿਹੜਾ ਸੰਘਰਸ਼ ਆ ਤਾਰ ਪੀਡੋ ਕੀਤਾ ਜਾ ਰਿਹਾ? ਇਹ ਗੱਲ ਮੇਰੇ ਕੋਲ ਕੱਲ੍ਹ ਦੀ ਆਈ ਹੈ, ਦੇਖੋ ਪਤਾ ਨਹੀਂ ਕਿਉਂ, ਮੈਨੂੰ ਨਹੀਂ ਪਤਾ ਕਿਉਂ ਇਹ ਚੀਜ਼ਾਂ ਵਾਪਰ ਰਹੀਆਂ ਨੇ, ਨਾ ਮੈਨੂੰ ਇੰਨੀ ਇਹਨਾਂ ਚੀਜ਼ਾਂ ਦੀ ਸਮਝ ਹੈ ਜੀ, ਕਿ ਜਦੋਂ ਦੀਪ ਸਾਡਾ ਸਿੱਧੂ ਭਰਾ ਸਾਡਾ ਬਹੁਤ ਨੌਲੇਜ ਰੱਖਦਾ ਹੈ, ਅਸੀਂ ਉਹਨੂੰ ਅੱਗੇ ਲਾਇਆ ਹੋਇਆ ਸੀ, ਜਦੋਂ ਅਸੀਂ ਕਿਸਾਨ ਭਵਨ 'ਚ ਗਏ ਹਾਂ ਜੀ, ਅਸੀਂ ਮੈਨੂੰ ਇਹ ਦੁੱਖ ਲੱਗਿਆ ਬਹੁਤ, ਕਿਉਂਕਿ ਲੋਕਾਂ ਨੇ ਮੀਡੀਆ ਦੇ ਥਰੂ ਹਰ ਮੁੱਦੇ ਵਰਸਸ ਕਰਤਾ, ਦੀਪ ਸਿੱਧੂ ਵਰਸਸ ਜਸ ਬਾਜਵਾ ਇੱਕ ਪਲੇਟਫਾਰਮ, ਉਹ ਨਹੀਂ ਇੱਦਾਂ ਨਹੀਂ ਹੈਗਾ, ਸਾਡਾ ਇੱਕ ਹੀ ਟਿੱਚਾ ਹੈ ਪਹਿਲੇ ਦਿਨ ਤੋਂ, ਇੱਕ ਹੀ ਸੋਚ ਹੈ, ਅਸੀਂ ਇਹਨਾਂ ਬਿੱਲਾਂ ਦਾ ਵਿਰੋਧ ਕਰਾਉਣਾ ਅਤੇ ਅਸੀਂ ਕਰਾ ਕੇ ਰਹਾਂਗੇ, ਸਾਡਾ ਕੋਈ ਆਪਸ 'ਚ ਮਤਭੇਦ ਨਹੀਂ ਹੈਗਾ, ਟਾਰਗੇਟ ਸਾਡਾ ਇੱਕ ਹੈ। ਪਰ ਉੱਥੇ ਕੀ ਹੋਇਆ ਜੀ, ਦੇਖੋ ਸਿੱਧੇ ਤੌਰ 'ਤੇ ਸਾਡੇ ਬਜ਼ੁਰਗ ਨੇ ਇਹ ਲੜਾਈ ਬਹੁਤ ਲੰਬੇ ਚਿਰ ਤੋਂ ਲੜਦੇ ਆ ਰਹੇ ਨੇ, ਅਸੀਂ ਨੌਜਵਾਨਾਂ ਅਸੀਂ ਕੱਲ੍ਹ ਆਏ ਹਾਂ,
ਜਦੋਂ ਕਿਸਾਨ ਭਵਨ 'ਚ 31 ਜਥੇਬੰਦੀਆਂ ਨੂੰ, ਬਲਕਿ ਮੇਰੇ ਕੋਲ ਦੀਪ ਬਾਈ ਦੀ ਵੀਡੀਓ ਵੀ ਪਈ ਹੈ ਜਿੱਥੇ ਉਹਨਾਂ ਨੇ ਉਹਨਾਂ ਦੇ ਐਗਜ਼ੈਕਟ ਸ਼ਬਦ ਨੇ ਕਿ ਸਾਡੇ 'ਚ ਜੀ ਅੱਜ ਇਹ ਫੈਸਲਾ ਹੋਇਆ, ਪੰਜਾਬ ਦੀਆਂ 31 ਜਥੇਬੰਦੀਆਂ ਅਤੇ ਸਾਡੇ ਆਰਟ ਨਾਲ ਜੁੜੇ ਹੋਏ ਭਰਾ ਇਹ ਲੜਾਈ ਇੱਕਜੁੱਟ ਹੋ ਕੇ ਚੱਲਣਗੇ, ਰਲ ਕੇ ਚੱਲਾਂਗੇ, ਕਿਉਂਕਿ ਇਹ ਲੜਾਈ ਲੰਬੀ ਹੈ, ਸਾਡਾ ਕੰਮ ਹੈ ਜੋੜਨਾ ਨਾ ਕਿ ਤੋੜਨਾ। ਤਾਂ ਫਿਰ ਮੈਨੂੰ ਨਹੀਂ ਪਤਾ ਕਿ ਉਹਨਾਂ ਨੇ ਕਿਉਂ ਕਿਸਾਨ ਜਥੇਬੰਦੀਆਂ ਦਾ ਇੱਕਦਮ ਹੀ ਉਹਨਾਂ ਦੇ ਦਿਲ 'ਚ ਕੀ ਆਇਆ, ਬਾਈਕਾਟ ਕਰਤਾ। ਜੇ ਕੋਈ ਗੱਲਬਾਤ ਸੀਗੀ ਉਹਨਾਂ ਦੇ ਦਿਲ 'ਚ ਤਾਂ ਬਾਈ ਆਪ ਕਹਿੰਦਾ ਹੁੰਦਾ ਵੀ ਜਦੋਂ ਤੱਕ ਆਪਾਂ ਬਹਿ ਕੇ ਸੰਵਾਦ ਨਹੀਂ ਕਰਾਂਗੇ ਉਦੋਂ ਤੱਕ ਕਿਸੇ ਚੀਜ਼ ਦਾ ਹੱਲ ਨਹੀਂ ਨਿਕਲੂਗਾ। ਸੋ 7 ਤਰੀਕ ਤੱਕ ਸਾਡਾ ਜਵਾਨ ਹੋਈ ਹੋਈ ਸੀ ਜਥੇਬੰਦੀਆਂ ਨਾਲ ਕਿ 1 ਤਰੀਕ ਤੋਂ ਲੈ ਕੇ 7 ਤਰੀਕ ਤੱਕ ਅਸੀਂ ਪ੍ਰੋਪਰ ਤੌਰ 'ਤੇ ਸਮਰਥਨ ਵੀ ਹੈ ਅਤੇ ਸਾਥ ਵੀ ਦੇਵਾਂਗੇ। ਤਾਂ 7 ਤਰੀਕ ਕੋਈ ਬਾਹਲੀ ਦੂਰ ਨਹੀਂ ਸੀ, ਬਾਈ ਗੱਲਬਾਤ ਕਰ ਲੈਂਦਾ ਉਹਨਾਂ ਨਾਲ ਬਹਿ ਕੇ, ਜੇ ਕੋਈ ਉਹਨੂੰ ਵਿਚਾਰਕ ਉਹਦੇ ਮਾੜੇ ਮੋਟੇ ਮਤਭੇਦ ਸੀ ਕਲੀਅਰ ਹੋ ਜਾਂਦੇ ਤਾਂ ਲੋਕਾਂ 'ਚ ਇਹ ਇਮੇਜ ਨਾ ਜਾਂਦੀ ਵੀ ਉਹਨੇ ਆਪਦਾ ਅਲੱਗ ਧਾਰਨਾ ਕਰ ਲਿਆ, ਕਿਉਂਕਿ ਇੱਕ ਨੌਜਵਾਨੀ ਜਿਹੜੀ ਲਹਿਰ ਆ ਅੱਜ ਇੱਕ ਮੰਚ 'ਤੇ ਲੋਕਾਂ 'ਚ ਜੋਸ਼ ਹੈ, ਬਹੁਤ ਚਿਰਬਾ ਦੇ ਜੋਸ਼ ਦੇਖਣ ਨੂੰ ਮਿਲਿਆ ਵੀ ਨੌਜਵਾਨ ਇੱਕਜੁੱਟ ਹੋ ਕੇ ਘਰੋਂ ਨਿਕਲੇ ਨੇ। ਲੋਕਾਂ ਨੂੰ ਇੱਕ ਲੋਕਾਂ 'ਚ ਵੀ ਥੋੜ੍ਹੀ ਜਿਹੀ ਮੈਂ ਕਹਿੰਦਾ ਵੀ ਦੂਰ ਅੰਦੇਸ਼ੀ ਸੋਚ ਰੱਖਿਆ ਕਰੋ, ਨੇੜੇ ਦੀ ਨਾ ਸੋਚਿਆ ਕਰੋ। ਵੀਰੋ ਮੈਂ ਹੱਥ ਬੰਨ ਕੇ ਬੇਨਤੀ ਕਰਦਾ ਵੀ ਸਾਡੇ 'ਚੋਂ ਤੁਸੀਂ ਲੀਡਰ ਨਾ ਦੇਖੋ, ਸਾਡਾ ਕਿੱਤਾ ਜਿਹੜਾ ਉਹ ਗਾਇਕੀ ਦਾ ਹੀ ਹੈ। ਅੱਜ ਅਸੀਂ ਇਸ ਮੁੱਦੇ ਨਾਲ ਤਾਂ ਜੁੜੇ ਹਾਂ ਕਿਉਂਕਿ ਇਹ ਸਾਡਾ ਨਿੱਜੀ ਫਰਜ਼ ਵੀ ਹੈ, ਮੈਂ ਵਾਰ ਵਾਰ ਕਹਿੰਦਾ, ਸਾਡੀ ਹੋਂਦ ਦਾ ਮਸਲਾ ਵੀ ਹੈ। ਇਹ ਮੁੱਦਾ ਹੱਲ ਹੋ ਜੂਗਾ, ਅਸੀਂ ਆਪਦੇ ਕੰਮੀ ਕਾਰ ਹੀ ਲੱਗ ਜਾਂਗੇ, ਕਿਉਂਕਿ 2000 ਇਲੈਕਸ਼ਨ ਲੜਨੀ ਹੈ ਜਾਂ ਕੋਈ ਹੋਰ ਮੁੱਦੇ ਨੇ ਉਹ ਬਾਅਦ ਦੇ ਨੇ। ਅੱਜ ਜੇ ਕੋਈ ਮੁੱਦਾ ਹੋਣਾ ਚਾਹੀਦਾ ਤਾਂ ਕਿਸਾਨੀ ਦਾ ਹੋਣਾ ਚਾਹੀਦਾ। 2022 ਪਾਰਟੀਆਂ ਵੀ ਬਣਨਗੀਆਂ, ਵੋਟਾਂ ਵੀ ਪੈਣਗੀਆਂ, ਉਹ ਇੱਕ ਅਲੱਗ ਸਿਸਟਮ ਹੈ। ਅੱਜ ਕੋਈ ਮੁੱਦਾ ਹੋਣਾ ਚਾਹੀਦਾ ਕਿਸਾਨੀ ਦਾ। ਕਿਸਾਨੀ ਦਾ ਸੰਘਰਸ਼ ਸਾਡੇ ਜਿਹੜੇ ਬਜ਼ੁਰਗ ਨੇ ਇੱਕ ਲੰਬੇ ਅਰਸੇ ਤੋਂ ਲੜਾਈ ਲੜਦੇ ਆ ਰਹੇ ਨੇ, ਅਸੀਂ ਇੱਕਜੁੱਟਤਾ ਦੀ ਗੱਲ ਪਹਿਲੇ ਦਿਨ ਤੋਂ ਕਰ ਰਹੇ ਹਾਂ। ਮੈਨੂੰ ਇਹ ਗੱਲ ਨਹੀਂ ਸਮਝ ਲੱਗੀ ਵੀ ਜਦੋਂ ਆਪਾਂ ਅਸੀਂ ਤਾਂ ਬਾਈ ਨੂੰ ਮੂਹਰੇ ਲਾਇਆ ਸੀ ਵੀ ਬਾਈ ਤੂੰ ਯਾਰ ਸਾਡਾ ਤੂੰ ਕਿਉਂਕਿ ਵਧੀਆ ਬੁਲਾ ਰਹੇ, ਤੈਨੂੰ ਨੌਲੇਜ ਵੀ ਆ, ਪੜ੍ਹਿਆ ਲਿਖਿਆ ਵੀ ਆ, ਤੂੰ ਮੂਹਰੇ ਲੱਗ ਆਰਟਿਸਟ ਭਰਾਵਾਂ ਵੱਲੋਂ। ਵੀ ਉਹ ਮੂਹਰੇ ਲੱਗਿਆ, ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਕੀਤੀ ਅਤੇ ਬਾਈ ਨੇ ਕਹਿ ਤਾ ਵੀ ਸਾਡਾ ਟੋਟਲ ਤੌਰ 'ਤੇ ਸਮਰਥਨ ਆ। ਜਦੋਂ ਕੱਲ੍ਹ ਇਹ ਨਿਊਜ਼ ਆਈ, ਬਾਈ ਨੇ ਕਿਹਾ ਵੀ ਮੇਰਾ ਤਾਂ ਜੀ ਸਿੰਗਰਾਂ ਨੇ ਬਾਈਕਾਟ ਕਰਤਾ, ਇੱਕ ਵੀ ਕਿਸੇ ਆਰਟਿਸਟ ਨੇ ਭਰਾ ਨੇ ਬਾਈਕਾਟ ਨਹੀਂ ਕੀਤਾ, ਕਿਉਂਕਿ ਉਹ ਸਾਡਾ ਪਰਿਵਾਰ ਆ, ਸਾਡਾ ਭਰਾ ਹੈ ਨਾ ਕਿਸੇ। ਫਿਰ ਬਾਈ ਦੇ ਆਪਦੇ ਸੋਚ ਹੁੰਦੀ ਹਰ ਇੱਕ ਦੀ, ਬਾਈ ਕਹਿੰਦਾ ਵੀ ਜਿਹੜੀਆਂ ਜਥੇਬੰਦੀਆਂ ਨੇ ਇਹ ਬਕਾਊ ਨੇ, ਇਹ ਵਿਕ ਜਾਂਦੀਆਂ ਨੇ। ਸੋ ਆਪਾਂ ਨੂੰ ਮੈਨੂੰ ਲੱਗਦਾ ਇਹ ਗੱਲ ਕਹਿਣੀ ਮੁਨਾਸਿਬ ਨਹੀਂ ਹੈਗੀ ਇਸ ਟਾਈਮ 'ਤੇ, ਕਿਉਂਕਿ ਪੰਜੇ ਉਂਗਲੀਆਂ ਇੱਕ ਸਾਰ ਨਹੀਂ ਹੁੰਦੀਆਂ। ਮੈਂ ਵਾਰ ਵਾਰ ਕਹਿੰਦਾ ਵੀ ਪਹਿਲਾਂ ਲੜਾਈ ਖੇਤੀ ਦੀ ਸੀ, ਚਾਹੇ ਉਹ ਸਬਸਿਡੀ ਦੀ ਹੋਵੇ, ਚਾਹੇ ਉਹ ਸਾਡੀਆਂ ਫਸਲਾਂ ਦੇ ਰੇਟਾਂ ਦੀ ਹੋਵੇ, ਚਾਹੇ ਉਹ ਹੋਰ ਮੁੱਦੇ ਹੋਣ, ਅੱਜ ਲੜਾਈ ਖੇਤਾਂ ਦੀ ਆ। ਸੋ ਆਪਾਂ ਨੂੰ ਇੱਕਜੁੱਟਤਾ ਦੀ ਲੋੜ ਆ। ਆਪਾਂ ਆਪਸ 'ਚ ਇਹ ਕਰਕੇ ਵੀ ਉੱਥੇ ਉਹਨੇ ਧਰਨਾ ਲਾ ਲਿਆ, ਅਸੀਂ ਉੱਥੇ ਧਰਨਾ ਲਾ ਲਿਆ, ਲੋਕਾਂ 'ਚ ਫਾੜ ਨਾ ਪਾਈਏ। ਜੇ ਕੋਈ ਬਾਈ ਦੇ ਮਾੜਾ ਮੋਟਾ ਕੋਈ ਵਿਚਾਰਕ ਮਤਭੇਦ ਨੇ, ਅਸੀਂ ਮੈਂ ਬੇਨਤੀ ਕਰੂੰਗਾ ਵੀਰੇ ਨੂੰ ਵੀ ਤੁਸੀਂ ਜਥੇਬੰਦੀਆਂ ਨਾਲ ਬਹਿ ਕੇ ਨਿਬੇੜ ਲਓ, ਕਿਉਂਕਿ ਵਾਰ ਵਾਰ ਜਥੇਬੰਦੀਆਂ ਦਾ ਜ਼ਿਕਰ ਮੈਂ ਤਾਂ ਕਰ ਰਿਹਾ ਕਿਉਂਕਿ ਸਰਕਾਰ ਹੈ ਜਿਹੜੀ ਸੂਬੇ ਦੀ, ਸਾਡੇ ਨਾਲ ਮੀਟਿੰਗ ਤੋਂ ਪਹਿਲਾਂ ਜਥੇਬੰਦੀਆਂ ਉੱਥੇ ਜਾ ਕੇ ਆਈਆਂ ਨੇ ਅਤੇ ਸਰਕਾਰ ਨੇ ਵੀ ਇਹ ਉਹਨਾਂ ਨੂੰ ਸਮਰਥਨ ਦਿੱਤਾ ਕਿ ਕੋਰਟ ਵਾਲੀ ਲੜਾਈ ਅਸੀਂ ਲੜਾਂਗੇ, ਥੱਲੇ ਗਰਾਊਂਡ ਲੈਵਲ 'ਤੇ ਲੜਾਈ ਤੁਸੀਂ ਲੜੋ। ਤਾਂ ਕਰਕੇ ਅਸੀਂ ਬਾਈ ਤੋਂ ਪੁੱਛ ਕੇ ਜਥੇਬੰਦੀਆਂ ਨੂੰ ਸਮਰਥਨ ਦਿੱਤਾ ਸੀ। ਬਾਈ ਨਾ ਕਹਿੰਦਾ ਵੀ ਆਪਾਂ ਯਾਰ ਜਥੇਬੰਦੀਆਂ ਨੂੰ ਸਮਰਥਨ ਨਹੀਂ ਦੇਣਾ, ਆਪਾਂ ਆਪਣਾ ਅਲੱਗ ਹੋ ਕੇ ਲੜਨਾ, ਤਾਂ ਅਸੀਂ ਉਸ ਚੀਜ਼ 'ਤੇ ਵਿਚਾਰ ਕਰ ਲੈਂਦੇ। ਸਾਡੇ ਤੋਂ ਤਾਂ ਬਾਈ ਨੇ ਇਹ ਗੱਲ ਕਹਾਤੀ, ਫਿਰ ਉਹ ਗੱਲ ਉੱਥੇ ਮੈਂ ਕਹਿ ਕੇ ਹਟਿਆ ਵੀ ਜਦੋਂ ਬੰਦਾ ਜਵਾਨ ਤੋਂ ਹੀ ਫਿਰ ਗਿਆ ਤਾਂ ਫਿਰ ਉਹ ਬੰਦਾ ਕਹਦਾ ਜੀ, ਜਦੋਂ ਅਸੀਂ 1 ਤਰੀਕ ਤੋਂ ਲੈ ਕੇ 7 ਤਰੀਕ ਤੱਕ ਜਵਾਨ ਹੀ ਦੇਤੀ ਤਾਂ ਫਿਰ ਅਸੀਂ ਹੁਣ ਪਿੱਛੇ ਨਹੀਂ ਹਟ ਸਕਦੇ ਜਥੇਬੰਦੀਆਂ ਤੋਂ, ਸੋ ਅਸੀਂ ਰਲ ਕੇ ਚੱਲਾਂਗੇ। ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਹੈਗਾ ਸੰਘਰਸ਼ ਦਾ 9ਵਾਂ ਦਿਨ ਹੈ ਅਤੇ ਅਗਲਾ ਕੀ ਰਣਨੀਤੀ, ਕੌਣ ਕੌਣ ਇੱਥੇ ਪਹੁੰਚਿਆ? ਅੱਜ ਸਾਡਾ 4ਥਾ ਦਿਨ ਹੈ ਲਗਾਤਾਰ ਚੱਲ ਰਿਹਾ, ਹਰ ਆਉਣੇ ਮਥੇ ਸਮੇਂ ਖਤਰ ਗਾਹਾਂ ਵੀ ਚੱਲੀ ਜਾਣਾ। ਅੱਜ ਸਾਡੇ ਕੋਲ ਜਸ ਬਾਜਵਾ ਜੀ ਨੂਰਪੁਰੀ ਆਏ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਕੋਲ ਜਸ ਬਾਜਵਾ ਜੀ ਨੂਰਪੁਰੀ ਇਹ ਆਏ, ਸਾਡੇ ਕੋਲ ਟਾਈਮ ਦਿੱਤਾ, ਇਹਨਾਂ ਨੇ ਬਾਕੀ ਨੌਜਵਾਨਾਂ ਨੂੰ ਵੀ ਪ੍ਰੇਰਿਆ ਵੀ ਆਓ। ਬਾਕੀ ਸਾਡਾ 6 ਤਰੀਕ ਨੂੰ ਹੈਗਾ ਬਾਜ਼ਾਰ ਵਿੱਚ ਇਕੱਠੇ ਹੋ ਕੇ ਜਾ ਕੇ ਅਸੀਂ ਮਾਹੌਲ 'ਤੇ ਧਰਨਾ ਦੇਣਾ ਹੈ, ਅਤੇ 8 ਤਰੀਕ ਨੂੰ ਅਸੀਂ ਮਲਕਪੁਰ ਰਿਲਾਇੰਸ ਦਾ ਜਿਹੜਾ ਪੰਪ ਹੈ ਉਹ ਰੋਕਣਾ ਹੈ, ਬੰਦ ਕਰਨਾ, ਲੋਕਾਂ ਨੂੰ ਦੱਸਣਾ ਵੀ ਇਹਨਾਂ 'ਤੇ ਤੇਲ ਨਾ ਪਵਾਓ, ਅਤੇ 10 ਤਰੀਕ ਨੂੰ ਜਿਹੜਾ ਸੋਲਖੀਆਂ ਟੋਲ ਪਲਾਜ਼ਾ ਹੈ ਉਹ ਘੇਰਨਾ ਹੈ, ਉੱਥੇ ਲੋਕਾਂ ਨੂੰ ਬਗੈਰ ਪਰਚੀ ਦੇ ਲੰਘਾਉਣਾ, ਲੋਕਾਂ ਨੂੰ ਦੱਸਣਾ ਵੀ ਇਹਨਾਂ ਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ, ਜਦ ਅਸੀਂ ਰੋਡ ਟੈਕਸ ਦਿੰਦੇ ਹਾਂ ਇਹ ਕੁੱਤਿਆਂ ਨੂੰ ਕਿਉਂ ਦੇਣੇ ਆ? ਇਹ ਕੇਂਦਰ ਸਰਕਾਰ ਦੀ ਸਰਕਾਰ, ਕੁੱਤੀ ਸਰਕਾਰ ਹੈ। ਆਹ ਸਵੇਰੋਂ ਆ ਚੁੱਗ ਬਿਆਨ ਦਿੰਦਾ ਤਾਂ ਕਹਿੰਦਾ ਅਸੀਂ ਗਿੱਟੇ ਤੋੜ ਦਾਂਗੇ, ਫਲਾਣਾ ਕਰ ਦਾਂਗੇ, ਅਸੀਂ ਕਹਿੰਦੇ ਵੀ ਤੂੰ ਸਾਡੇ ਵਿੱਚ ਆ ਕੇ ਤਾਂ ਦੇਖ, ਤੈਨੂੰ ਦੱਸੀਏ ਪਤਾ ਕਿਰਾਏ ਵਾਲੇ ਲਿਜਾ ਲਿਜਾ ਕੇ ਤੁਸੀਂ ਰੈਲੀਆਂ ਕਰਦੇ ਹਾਂ। ਇਸ ਕਰਕੇ ਅਸੀਂ ਸਾਰਿਆਂ ਦਿੰਦੇ ਹਾਂ ਵੀ ਜਿਹੜਾ ਟਾਈਮ ਦਿੱਤਾ 6, 8, 10 ਇਹਨੂੰ ਵੱਧ ਤੋਂ ਵੱਧ ਮੇਰੇ ਵੀਰ ਪਹੁੰਚਣ ਧਰਨੇ ਵਿੱਚ, ਉਰੀ ਅਤੇ ਗਾਹਾਂ ਦਾ ਪ੍ਰੋਗਰਾਮ।